ਸਤਿਗੁਰੂ ਪਾਤਸ਼ਾਹ ਜੀ ਦੀਆਂ ਬਖਸ਼ਾਂ ਲੈ ਰਹੇ ਹਾਂ, ਵਿਆਹ ਸੰਗਤਾਂ ਮਾਣ ਭੇਜਦੀਆਂ ਨੇ। ਸਤਿਗੁਰੂ ਪਾਤਸ਼ਾਹ ਸੱਚੀ ਸੰਗਤ ਦੀ ਅਰਦਾਸ ਬੇਨਤੀ ਪ੍ਰਵਾਨ ਕਰ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਆਓ ਬੇਨਤੀ ਕਰ ਰਿਹਾ ਹਾਂ, ਗਿਆਨੀ ਦਲਬੀਰ ਸਿੰਘ ਜੀ ਵਰਪਾਲ ਉਹਨਾਂ ਦਾ ਢਾਡੀ ਜੱਥਾ 20 ਮਿੰਟ ਦੀ ਆਪ ਸੰਗਤਾਂ ਨੂੰ ਢਾਡੀ ਵਾਰਾਂ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰ ਰਹੇ ਨੇ। ਗਿਆਨੀ ਦਲਬੀਰ ਸਿੰਘ ਜੀ ਵਰਪਾਲ ਉਹਨਾਂ ਦਾ ਢਾਡੀ ਜੱਥਾ ਹਾਜ਼ਰੀ ਭਰ ਰਿਹਾ ਹੈ। ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਤਮਸਤਕ ਹੋਣ ਲਈ ਆਇਆ ਔਰ ਆਸ਼ੀਰਵਾਦ ਲੈਣ ਲਈ ਆਇਆ ਕਿ ਸਿਹਤ ਠੀਕ ਰਹੇ ਔਰ ਭੁੱਲਾਂ ਪਛਾਣਵੀਆਂ ਜੇ ਕੋਈ ਹੋਈਆਂ ਹੋਣ ਜ਼ਿੰਦਗੀ 'ਚ ਅਤੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਵੀ ਨਤਮਸਤਕ ਹੋਏ ਅਤੇ ਬਹੁਤ ਦਿਨ ਤੋਂ ਬਾਅਦ ਇੱਛਾ ਸੀ ਇੱਥੇ ਦਰਸ਼ਨ ਕਰਨ ਦੀ ਲੇਕਿਨ ਕੁਛ ਦਿਨ ਲੇਟ ਹੋ ਗਿਆ ਇਸ ਕਰਕੇ ਅੱਜ ਮੈਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਹੁਣ ਆਇਆ ਔਰ ਅਰਦਾਸ ਕਰਦਾ ਸਤਿਗੁਰਾਂ ਅੱਗੇ ਕਿ ਮਿਹਰ ਪ੍ਰਿਆਤ ਰੱਖਿਓ ਔਰ ਜ਼ਿੰਦਗੀ 'ਚ ਜੋ ਕੁਛ ਹੋ ਸਕਿਆ ਠੀਕ ਹੈ, ਕਈ ਜ਼ਿੰਦਗੀ ਲੰਘਦੀਆਂ ਬੜੀਆਂ ਕੁਛ ਗਲਤੀਆਂ ਹੋਈਆਂ ਹੋਣਗੀਆਂ ਹੋਰ ਉਹਦੀ ਬਖਸ਼ਿਸ਼ ਹੋਵੇ, ਬਸ ਇਹੀ ਅੱਜ ਨਹੀਂ ਮੈਂ ਤਾਂ ਆਪਣੀ ਚਿੱਠੀ 'ਚ ਤੁਸੀਂ ਦੇਖ ਹੀ ਲਿਆ ਚਿੱਠੀ 'ਚ ਜੋ ਲਿਖਤਾ ਉਹੀ ਕੁਛ ਆ ਬਸ। ਉਹ ਤਾਂ ਮਨਜੀਤ ਸਿੰਘ ਹੀ ਕਹਿ ਸਕਦਾ ਵੀ ਉਹਨੇ ਉਹਦਾ ਕੀ ਆ, ਉਹਨੇ ਮੇਰੇ ਖਿਆਲ ਹੈ ਆਪਦੇ ਸੀਨੀਅਰ ਮੀਤ ਪ੍ਰਧਾਨ ਨੂੰ ਦਿੱਤਾ ਚਾਰਜ, ਉਹ ਤਾਂ ਉਹੀ ਦੱਸ ਸਕਦੇ ਵੀ ਉਹਨੇ ਮੇਰੇ ਖਿਆਲ ਕੀਤਾ ਵੀ ਹੈ ਸ਼ਾਇਦ ਇੰਟਰਵਿਊ ਕੋਈ ਮੈਂ ਦੱਸ ਰਿਹਾ ਸੀ। ਦੇਖੋ ਗੱਲ ਇਹ ਹੈ ਵੀ ਮੈਂ ਕਿਸੇ ਬਾਰੇ ਕੁਛ ਨਹੀਂ ਕਹਿ ਸਕਦਾ, ਮੈਂ ਸਿਰਫ ਜੋ ਕੁਛ ਆਪਣੀ ਚਿੱਠੀ 'ਚ ਲਿਖਿਆ ਹੋਇਆ ਮੇਰਾ, ਉਹ ਆਪਣੇ ਵਾਸਤੇ ਉਹ ਦੱਸ ਸਕਦੇ ਹੈ ਉਹਨਾਂ ਦਾ ਕੀ ਕਾਰਨ ਸੀ ਕਿਉਂ ਨਹੀਂ ਗਏ, ਉਹ ਉਹੀ ਕਹਿ ਸਕਦੇ, ਮੈਂ ਕਿਸੇ ਦੇ ਬਿਹਾਰ 'ਤੇ ਮੈਂ ਕਿਵੇਂ ਕੁਛ ਕਹਿ ਸਕਦਾ, ਫਿਰ ਉਹੀ ਗੱਲ ਕਰਦੇ ਮੈਂ ਅੱਜ ਕੁਛ ਨਹੀਂ ਕਹਿਣਾ, ਮੈਂ ਸਿਰਫ ਅੱਜ ਨਕਮਸਤ ਹੋਣ ਲਈ ਹੈ। ਨਹੀਂ ਦੇਖੋ ਲਿਖਿਆ ਪਾਰਟੀ ਇਹ ਪਾਰਟੀ 'ਚ ਬਹੁਤ ਵੱਡਾ ਕੁਰਬਾਨੀਆਂ ਅਸੀਂ ਕੀਤੀਆਂ ਔਰ ਇਹ ਪਾਰਟੀ ਧਾਰਮਿਕ ਤੌਰ 'ਤੇ ਗੁਰੂ ਘਰਾਂ ਨੂੰ ਆਜ਼ਾਦ ਕਰਾਉਣ ਲਈ ਬਣੀ ਸੀ, ਇਸ ਕਰਕੇ ਅਸੀਂ ਤਾਂ ਸਿਰਫ ਪਾਰਟੀ ਨਹੀਂ ਛੱਡੀ, ਉਹਦੇ ਸਿਹਤ ਨਹੀਂ ਲਾਗੂ ਕਰਦੀ ਕੁਛ ਨਹੀਂ ਹੈ ਅਤੇ ਇਸ ਕਰਕੇ ਕਿਉਂ ਨਹੀਂ ਚਿੰਬੜੀ ਹੈ, ਇਹ ਕੋਈ ਐਸੀ ਗੱਲ ਨਹੀਂ, ਕੋਈ ਉਹਨਾਂ ਦੀ ਆਪਣੀ ਭਵਿੱਖ ਹੈ, ਸਾਡਾ ਆਪਣੇ
ਉਹਨਾਂ ਬੱਚਿਆਂ ਦੇ ਵਾਸਤੇ ਕੋਈ ਕਿਸੇ ਦਾ ਮੈਂ ਫਿਰ ਉਹੀ ਗੱਲ ਕਰਦੇ ਮੈਂ ਬਹੁਤਾ ਜੀ ਕੁਛ ਕਹਿ ਨਹੀਂ ਸਕਦਾ ਇਹਦੀ ਕੀ ਬਾਤ ਚਾਹੁੰਦਾ ਮੈਂ ਤੁਹਾਨੂੰ ਚਲੋ ਇੱਕ ਗੱਲ ਦੱਸ ਦਿਓ ਕਿ ਪਟਿਆਲਾ ਰੈਲੀ ਦੇ ਵਿੱਚ ਮੀਡੀਆ ਦੇ ਇੱਕ ਹਿੱਸੇ ਦਾ ਬਾਈਕਾਟ ਦਾ ਸੱਦਾ ਦੇ ਦਿੱਤਾ ਗਿਆ ਇਹਦੇ ਬਾਰੇ ਕੀ ਖਾਸ ਤੌਰ ਤੇ ਪੰਜਾਬੀ ਦੇ ਸਪੋਕਸਮੈਨ ਦੇਖੋ ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ ਜਿਹਨੇ ਸੱਦਾ ਦਿੱਤਾ ਉਹੀ ਜਵਾਬ ਦੇ ਸਕਦਾ ਤੁਹਾਨੂੰ ਲੱਗਦਾ ਕਿ ਸੱਚ ਸੁਣਨ ਲਈ ਤਿਆਰ ਨਹੀਂ ਮੈਂ ਨਹੀਂ ਸੱਚ ਝੂਠ ਤਾਂ ਮੈਂ ਨਹੀਂ ਕਹਿ ਸਕਦਾ ਕਿਸੇ ਬਾਰੇ ਕੌਣ ਸੱਚ ਲਿਖਦਾ ਕੌਣ ਝੂਠ ਲਿਖਦਾ ਲੇਕਿਨ ਮੀਡੀਆ ਵੀ ਇੱਕ ਬਹੁਤ ਵੱਡੀ ਸ਼ਕਤੀ ਹੈ ਔਰ ਉਸ ਸ਼ਕਤੀ ਨੂੰ ਪੂਰਾ ਮਾਨ ਸਤਿਕਾਰ ਮਿਲਣਾ ਚਾਹੀਦਾ ਮੈਂ ਇਸ ਗੱਲ ਦਾ ਬਸ ਸਾਹਿਬ ਜਿਸ ਤਰ੍ਹਾਂ ਉਹ ਅਗਰੈਸਿਵ ਹੋ ਕੇ ਚਾਹੇ ਬੀਬੀ ਜਗੀਰ ਕੌਰ ਸੀ ਚਾਹੇ ਉਹ ਭੁੰਦੜ ਸਾਹਿਬ ਸੀਗੇ ਚਾਹੇ ਉਹ ਆਪਣਾ ਸਰਦਾਰ ਸੁਖਬੀਰ ਸਿੰਘ ਬਾਦਲ ਸੀਗੇ ਪ੍ਰੇਮ ਸਿੰਘ ਚੰਦੂ ਮਾਜਰਾ ਸੀਗੇ ਇਹ ਮੀਡੀਆ ਦੇ ਖਿਲਾਫ ਜਿਸ ਤਰ੍ਹਾਂ ਆਪਣਾ ਗੁਬਾਰ ਕੱਢ ਰਹੇ ਨੇ ਕਿਧਰੇ ਨਾ ਕਿਧਰੇ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਨਹੀਂ ਕਿ ਕਿਸੇ ਨੂੰ ਦੋਸ਼ ਦੇਣ ਦੀ ਇਹ ਤਾਂ ਉਹੀ ਜਵਾਬ ਦੇ ਸਕਦੇ ਜਿਹਨਾਂ ਨੇ ਬੋਲਿਆ ਸੀ ਮੈਂ ਤਾਂ ਕਿਸੇ ਨੇ ਤੁਹਾਡੀ ਇਹਦੇ ਬਾਰੇ ਮੇਰੀ ਤਾਂ ਤੁਹਾਨੂੰ ਦੱਸਦਾ ਮੈਂ ਤਾਂ ਕਹਿੰਦਾ ਵੀ ਮੀਡੀਆ ਦੀ ਬੜੀ ਤਾਕਤ ਆ ਮੀਡੀਆ ਵੀ ਇੱਕ ਚੌਥਾ ਥੰਮ ਗਿਣਿਆ ਗਿਆ ਡੈਮੋਕ੍ਰੇਸੀ ਦਾ ਉਹਦੇ ਮੈਂ ਤਾਂ ਕਦੇ ਖਿਲਾਫ਼ ਨਹੀਂ ਬੋਲਿਆ ਮੈਂ ਤਾਂ ਆਪਦੇ ਹੀ ਕਹਿ ਸਕਦਾ ਕੌਣ ਕਿਸੇ ਮੈਂ ਫਿਰ ਉਹੀ ਗੱਲ ਕਰਦੇ ਮੈਥੋਂ ਕੁਛ ਕਾਹਨੂੰ ਕਹਾਉਂਦੇ ਮੈਂ ਤਾਂ ਕੁਛ ਨਹੀਂ ਕਹਿਣਾ ਮੈਂ ਕੁਛ ਨਹੀਂ ਕਹਿ ਸਕਦਾ ਜੀ ਉਹ ਜਵਾਬ ਦੇ ਸਕਦੇ ਹੈ ਜਿਹਨੇ ਇਹੋ ਜਿਹੇ ਸ਼ਬਦ ਵਰਤੇ ਨੇ ਉਹੀ ਜਵਾਬ ਦੇ ਅੱਛਾ ਚਲੋ ਅਕਾਲੀ ਦਲ ਜਿਹੜਾ ਐਮਰਜੈਂਸੀ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਪਿਆ ਸੀ ਉਹ ਅੱਜ ਮਨੁੱਖੀ ਨਹੀਂ ਫਿਰ ਉਹ ਕਹੀ ਜਾਂਦੇ ਮੈਂ ਤਾਂ ਹੁਣ ਮੇਰੀ ਮੈਨੂੰ ਮਾਫ਼ ਕਰੋ ਅਤੇ ਫਿਰ ਆਏ ਫਿਰ ਆਏ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਕਰਾਂ ਪਾਰਟੀ ਜਿਹੜਾ ਨਿਗਾਰ ਆਇਆ ਵਾ ਪਾਰਟੀ ਦੇ ਵਿੱਚ ਗ੍ਰਾਫ ਥੱਲੇ ਗਿਆ ਵਾ ਇੱਕਦਮ ਤੁਸੀਂ 70 ਸੀਟਾਂ ਤੋਂ ਸਿੱਧਾ ਪਾਰਟੀ ਬੈਠ ਕੇ ਹੀ ਫੈਸਲਾ ਕਰੇ ਨਾ ਕੀ ਕਰਨੇ ਉਹ ਤਾਂ ਪਾਰਟੀ ਬੈਠੀ ਸਵੈ ਚਿੰਤਨ ਦੀ ਲੋੜ ਹੈ ਖੁਸ਼ੀ ਹੈ ਉਹ ਤਾਂ ਨੈਚੁਰਲੀ ਕੋਈ ਵੀ ਪਾਰਟੀ ਹੈ ਹੁੰਦੀ ਹੀ ਹੁੰਦੀ ਹੈ ਸਵੈ ਚਿੰਤਨ ਦੀ ਲੋੜ ਹੈ ਉਹ ਹਰ ਪਾਰਟੀ ਨੂੰ ਲੋੜ ਹੈ ਹਰੇਕ ਨੂੰ ਲੋੜ ਹੈ ਜਿਹਦੇ ਹੋ ਗਏ ਤਾਂ ਕੁਦਰਤੀ ਹੈ ਬੇਅਦਬੀ ਕਾਂਡ ਦੇ ਵਿੱਚ ਅਕਾਲੀ ਦਲ ਨੂੰ ਚਾਹੀਦਾ ਨਹੀਂ ਸੀਗਾ ਤੁਰੰਤ ਐਕਸ਼ਨ ਲੈਂਦਾ ਉਹਨਾਂ ਨੇ ਐਕਸ਼ਨ ਲਿਆ ਉਦੋਂ ਕਮਿਸ਼ਨ ਬਣਾਇਆ ਕਮਿਸ਼ਨ ਦੀ ਰਿਪੋਰਟ ਨਹੀਂ ਫਿਰ ਉਹਨਾਂ ਨੇ ਰੌਲਾ ਪਿਆ ਕਿ ਨਹੀਂ CBI ਨੂੰ ਦੇ CBI ਨੂੰ ਦੇ ਦੇ ਇਸ ਕਰਕੇ ਮੈਂ ਕਿਸੇ ਨੂੰ ਕੀ ਦੋਸ਼ੀ ਠਹਿਰਾ ਸਕਦਾ ਜਿਨ੍ਹਾਂ ਨੇ ਆਪਦਾ ਕੰਮ ਕੀਤਾ ਦੱਸ ਮੈਂ ਇੱਥੇ ਬੈਠੇ ਮੈਂ ਇੱਥੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਬਾਰੇ ਕਾਹਨੂੰ ਕੁਛ ਕਹਾਂ ਮੈਂ ਕੁਛ ਨਹੀਂ ਕਹਿਣਾ ਤੁਹਾਨੂੰ ਫਿਰ ਕਿਉਂ ਤੁਸੀਂ ਮੁੜ ਮੁੜ ਕੇ ਮੈਨੂੰ ਮੇਰੇ 'ਤੇ ਬਸ ਹੁਣ ਬਈ ਨਹੀਂ ਮਿਹਰਬਾਨੀ ਥੋੜ੍ਹੀ ਤੁਸੀਂ ਚਾਹ ਬੁਲਾ ਦਿਓ ਜੀ ਇਹਨਾਂ ਨੂੰ ਨਹੀਂ ਮੈਂ ਗੱਲ ਕੋਈ ਕਰਨੀ ਨਹੀਂ ਨਹੀਂ ਮੈਂ ਕੋਈ ਤੁਹਾਨੂੰ ਦੱਸਦਾ ਵੀ